सरकार मुर्दाबाद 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 जिंदाबाद जिंदाबाद जिंदाबाद। वेखो जी, मैं जमहूरी किसान सभा पंजाब दे प्रधान दे तरफों अज इत्थे आए सी। साडा जिले दा जथेबंदक डेलीगेट इजलास सीगा। ये इजलास हर तीन साल बाद अहीं करदे आं। इस तरह इहदे तों बाद साडा सूबे दा इजलास आ 15 16 17 नूं लुधियाणे दे विच अपनी जोधां दे विच। ये करते क्यों आ? अपनी जथेबंद ताकत नूं होर वधाउण वास्ते करते हैं, क्योंकि जथेबंद ताकत तो बगैर मंगा कदी पूरियां नहीं होंदियां। जदों भी कितें दुनिया दे विच भारत समेत किसान इकट्ठे हो के लड़े आ, जथेबंद शक्ति नाल लड़े आ, उन्होंने जित्तां प्राप्त कीतियां, जितना दिल्ली मोर्चे दे विच होया। इस वेले आने वाले समय दे विच सब तो दुनिया की मंग जिहड़ी उसरी आ नवीं, वह MSP है। MSP तो बगैर कोई जीवन नहीं, क्योंकि साड़ी खेतीबाड़ी वे ऑफ लाइफ आ, साड़ी जीवन धारा वा, सानू रोजी रोटी दिंदी आ, सानू कपड़ा सारा कुछ दिंदी आ। सो वो अज बड़े ढेंदियां कलां विच आ, बड़ी घाटे विच आ। किसानां सिर 18 लाख करोड़ चढ़ गया कर्जा पिछले थोड़िया सालां विच। वह चढ़िया किसानां ने चढ़ाया, वह सरकार दीआं गलत नीतियां करके चढ़िया। सारे देश में जड़ा 23 फसलों का MSP निर्धारित किया वा, जितना मक्की ला लो वह 1850 या 75 रेट आ, वो तो घटते जड़ी विकी आ, दालां घटते विकिया वा, आ तेल बीज घटते विके आ, होर बहुत सारिया फसलों के भा निर्धारित आ, पर विकिया नहीं। उन्होंने जोड़ा फर्क आ वो कुछ साल 15 लाख करोड़ का हो गया। सो इस करके अं कहने कि ये किसाना कर्जा नहीं चढ़ाया सरकार दीआं गलत नीतियां करके। दूजे बन्ने इन्हां सालां विच ही इन्ने 15 लाख करोड़ अदानियां अंबानियां नूं कारपोरेट कराने आ, उन्हां दे बैंकां विच जिहड़े लोन लै सी उह इन्हां रद्द करते, होर बहुत सारियां सहूलतां ने। सो इस करके खेतीबाड़ी का जिहड़ा बजट ऐतकी पेश कीता उह पिछले साल 3.8 सीगा, टोटल बजट का ऐतकी 3.2 रह गया। पहली बार होया भारत विच जदों खेतीबाड़ी का बजट वधाया नहीं गया, घटाया गया। सो इस करके कदे 15% हुंदा ही भलिया वेड़िया च, जदों साडा अन्न संकट सीगा, वह जो अन्न संकट दूर किया वा, आप जरा अन्न संकट फस गया किसान, उन्हें लोगों को रोटी रोजी दी आ, पर वो बेचारा इस वे कर्जे के जाल च। देखो जी, मैं जमहूरी किसान सभा पंजाब के प्रधान के पक्षों अज इत्थे आए सी। साडा जिले का जथेबंदक डेलीगेट इजलास, ये इजलास हर 3 साल बाद अहीं करते हैं। इस तरह इहदे तों बाद साडा सूबे का इजलास है 15 16 17 लुधियाणे दे विच अपने जोधां दे विच। ਇਹ ਕਰਦੇ ਕਿਉਂ ਆ? ਆਪਣੀ ਜਥੇਬੰਦ ਤਾਕਤ ਨੂੰ ਹੋਰ ਵਧਾਉਣ ਵਾਸਤੇ ਕਰਦੇ, ਕਿਉਂਕਿ ਜਥੇਬੰਦ ਤਾਕਤ ਤੋਂ ਬਗੈਰ ਮੰਗਾਂ ਕਦੀ ਪੂਰੀਆਂ ਨਹੀਂ ਹੁੰਦੀਆਂ। ਜਦੋਂ ਵੀ ਕਿਤੇ ਦੁਨੀਆ ਦੇ ਵਿੱਚ ਭਾਰਤ ਸਮੇਤ ਕਿਸਾਨ ਇਕੱਠੇ ਹੋ ਕੇ ਲੜੇ ਆ, ਜਥੇਬੰਦ ਸ਼ਕਤੀ ਨਾਲ ਲੜੇ ਆ, ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ, ਜਿਤਨਾ ਦਿੱਲੀ ਮੋਰਚੇ ਦੇ ਵਿੱਚ ਹੋਇਆ। ਇਸ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਦੁਨੀਆ ਦੀ ਮੰਗ ਜਿਹੜੀ ਉਸਰੀ ਆ ਨਵੀਂ, ਉਹ MSP ਹੈ। MSP ਤੋਂ ਬਗੈਰ ਕੋਈ ਜੀਵਨ ਨਹੀਂ, ਕਿਉਂਕਿ ਸਾਡੀ ਖੇਤੀਬਾੜੀ ਵੇ ਆਫ ਲਾਈਫ ਆ, ਸਾਡੀ ਜੀਵਨ ਧਾਰਾ ਵਾ, ਸਾਨੂੰ ਰੋਜੀ ਰੋਟੀ ਦਿੰਦੀ ਆ, ਸਾਨੂੰ ਕੱਪੜਾ ਸਾਰਾ ਕੁਛ ਦਿੰਦੀ ਆ। ਸੋ ਉਹ ਅੱਜ ਬੜੇ ਢੇਂਦੀਆਂ ਕਲਾਂ ਵਿੱਚ ਆ, ਬੜੀ ਘਾਟੇ ਵਿੱਚ ਆ। ਕਿਸਾਨਾਂ ਸਿਰ 18 ਲੱਖ ਕਰੋੜ ਚੜ੍ਹ ਗਿਆ ਕਰਜ਼ਾ ਪਿਛਲੇ ਥੋੜ੍ਹਿਆ ਸਾਲਾਂ ਵਿੱਚ। ਉਹ ਚੜ੍ਹਿਆ ਕਿਸਾਨਾਂ ਨੇ ਚੜ੍ਹਾਇਆ, ਉਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ। ਸਾਰੇ ਦੇਸ਼ ਵਿੱਚ ਜਿਹੜਾ 23 ਫਸਲਾਂ ਦਾ MSP ਨਿਰਧਾਰਿਤ ਕੀਤਾ ਵਾ, ਜਿਤਨਾ ਮੱਕੀ ਲਾ ਲਓ ਉਹਦਾ 1850 ਜਾਂ 75 ਰੇਟ ਆ, ਉਹਦੇ ਤੋਂ ਘੱਟਦੇ ਜਿਹੜੀ ਵਿਕੀ ਆ, ਦਾਲਾਂ ਘੱਟਦੇ ਵਿਕੀਆਂ ਵਾ, ਆ ਤੇਲ ਬੀਜ ਘੱਟਦੇ ਵਿਕੇ ਆ, ਹੋਰ ਬਹੁਤ ਸਾਰੀਆਂ ਫਸਲਾਂ ਦੇ ਭਾਅ ਨਿਰਧਾਰਿਤ ਆ, ਪਰ ਉਹਦੇ 'ਤੇ ਵਿਕੀਆਂ ਨਹੀਂ। ਉਹਨਾਂ ਦਾ ਜਿਹੜਾ ਫਰਕ ਆ ਉਹ ਕੁਝ ਸਾਲਾਂ 'ਚ 15 ਲੱਖ ਕਰੋੜ ਦਾ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਕਿਸਾਨਾਂ ਕਰਜ਼ਾ ਨਹੀਂ ਚੜ੍ਹਾਇਆ,
सरकार दी गलत नीतियां करके दूजे बने इन्हां सालां विच इन्ने 15 लाख करोड़ अदानियां अंबानियां नूं कारपोरेट जर कराणे आ ਉਹਨਾਂ ਦੇ ਬੈਂਕਾਂ ਵਿੱਚ ਜਿਹੜੇ ਲੋਨ ਲਏ ਸੀ ਉਹ ਇਹਨਾਂ ਰੱਦ ਕਰਦੇ ਆ। ਹੋਰ ਬਹੁਤ ਸਾਰੀਆਂ ਸਹੂਲਤਾਂ ਨੇ। ਸੋ ਇਸ ਕਰਕੇ ਖੇਤੀਬਾੜੀ ਦਾ ਜਿਹੜਾ ਬਜਟ ਅਸੀਂ ਪੇਸ਼ ਕੀਤਾ ਉਹ ਪਿਛਲੇ ਸਾਲ 3.8 ਸੀਗਾ, ਟੋਟਲ ਬਜਟ ਦਾ ਅੱਜ 3.2 ਰਹਿ ਗਿਆ। ਪਹਿਲੀ ਵਾਰ ਹੋਇਆ ਭਾਰਤ ਵਿੱਚ ਜਦੋਂ ਖੇਤੀਬਾੜੀ ਦਾ ਬਜਟ ਵਧਾਇਆ ਨਹੀਂ ਗਿਆ, ਘਟਾਇਆ ਗਿਆ। ਸੋ ਇਸ ਕਰਕੇ ਕਦੇ 15% ਹੁੰਦਾ ਸੀ ਭਲਿਆਂ ਵੇਲਿਆਂ 'ਚ ਜਦੋਂ ਸਾਡਾ ਅੰਨ ਸੰਕਟ ਸੀਗਾ, ਉਹ ਜਦੋਂ ਅੰਨ ਸੰਕਟ ਦੂਰ ਕੀਤਾ ਵਾ, ਆਪ ਜਿਹੜਾ ਅੰਨ ਸੰਕਟ 'ਚ ਫਸ ਗਿਆ ਕਿਸਾਨ, ਉਹਨੇ ਲੋਕਾਂ ਨੂੰ ਰੋਟੀ ਰੋਜੀ ਦਿੱਤੀ ਆ, ਪਰ ਉਹ ਵਿਚਾਰਾ ਇਸ ਵੇਲੇ ਕਰਜ਼ੇ ਦੇ ਜਾਲ 'ਚ ਆ। ਉਹਨੂੰ ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ, ਅੱਜ ਜਮਹੂਰੀ ਕਿਸਾਨ ਸਭਾ ਪੰਜਾਬ ਦਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਡੈਲੀਗੇਸ਼ਨ ਅਜਲਾਸ ਜਿਹੜਾ ਹੈ ਮੁਕੇਰੀਆਂ ਦੇ ਹਯਾਤਪੁਰ ਕੋਟਲੀ ਦੇ ਵਿੱਚ ਹੋਇਆ ਹੈ, ਜਿਹਦੇ ਵਿੱਚ ਵੱਖ ਵੱਖ ਪਿੰਡਾਂ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਵੀ ਲਗਭਗ 70 ਦੀ ਗਿਣਤੀ ਦੇ ਵਿੱਚ ਡੈਲੀਗੇਟ ਸ਼ਾਮਿਲ ਹੋਏ ਆ, ਅਤੇ ਹੋਰ ਵੀ ਕਿਸਾਨ ਜਿਨ੍ਹਾਂ ਦੀਆਂ ਸਮੱਸਿਆ ਲਗਾਤਾਰ ਵੱਡੀਆਂ ਖੇਤੀ ਨੂੰ ਲੈ ਕੇ ਹੁੰਦੀਆਂ ਪਈਆਂ ਆ, ਉਹ ਇਸ ਡੈਲੀਗੇਸ਼ਨ ਅਜਲਾਸ ਦੇ ਵਿੱਚ ਸ਼ਾਮਿਲ ਹੋਏ ਆ, ਅਤੇ ਉਚੇਚੇ ਤੌਰ 'ਤੇ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਸੂਬਾਈ ਪ੍ਰਧਾਨ ਡਾਕਟਰ ਸਤਨਾਮ ਸਿੰਘ ਜਨਾਲਾ ਇਸ ਅਜਲਾਸ ਦੇ ਵਿੱਚ ਪਹੁੰਚੇ ਹੈ, ਅਤੇ ਮੁੱਖ ਤੌਰ 'ਤੇ ਕਿਸਾਨਾਂ ਦੀਆਂ ਜਿਹੜੇ ਮੁਕੇਰੀਆਂ ਦੇ ਕਿਸਾਨ ਹੈ, ਇਸ ਇਲਾਕੇ ਦੇ ਕਿਸਾਨ ਜਿਨ੍ਹਾਂ ਦੀਆਂ ਗੰਨੇ ਦੇ ਉੱਪਰ ਵੱਡੀ ਮੁਸ਼ਕਲ ਹੈ, ਵੀ ਮਿੱਲ ਪ੍ਰਬੰਧਕ ਕਾਫੀ ਸਾਲਾਂ ਤੋਂ ਲਗਾਤਾਰ ਗੰਨੇ ਦੀ ਪੇਮੈਂਟ ਨੂੰ ਸਾਲ ਸਾਲ ਜਿਹੜਾ ਆ ਉਹ ਦੱਬ ਕੇ ਰੱਖਦੇ ਆ। ਇਹਦੇ 'ਤੇ ਇਸ ਅਜਲਾਸ ਦੇ ਵਿੱਚ ਖਾਸ ਚਰਚਾਵਾਂ ਵੀ ਹੋਈਆਂ, ਅਤੇ ਆਉਣ ਵਾਲੇ ਸਮੇਂ 'ਚ ਜਮਹੂਰੀ ਕਿਸਾਨ ਸਭਾ ਪੰਜਾਬ ਨੇ ਫੈਸਲਾ ਕੀਤਾ ਹੈ, ਜਿਹੜੀ ਅੱਜ ਟੀਮ ਚੁਣੀ ਗਈ ਹੈ ਉਹਦੇ ਵੱਲੋਂ ਵੀ ਇੱਕ ਲੰਬੀ ਜਿਹੜੀ ਹੈ ਤਿੱਖੀ ਲੜਾਈ ਜਿਹੜੀ ਹੈ ਮਿੱਲ ਪ੍ਰਬੰਧਕ ਅਤੇ ਇੱਥੋਂ ਦੇ ਪ੍ਰਸ਼ਾਸਨ ਦੇ ਵਿਰੁੱਧ ਜਿਹੜੀ ਉਹ ਵਿੱਢੀ ਜਾਏਗੀ, ਅਤੇ ਜਿਹੜੀ ਕਿਸਾਨਾਂ ਦੀ ਜਿਹੜੀ ਫਸੀ ਹੋਈ ਬਕਾਇਆ ਰਾਸ਼ੀ ਹੈ ਜਿਹੜੀ ਲਗਾਤਾਰ ਹਰ ਸਾਲ ਅਜਿਹਾ ਜਿਹੜਾ ਪ੍ਰੋਪੋਗੰਡਾ ਜਿਹੜਾ ਮਿੱਲ ਪ੍ਰਸ਼ਾਸਨ ਅਤੇ ਇੱਥੋਂ ਦੇ ਪ੍ਰਸ਼ਾਸਨ ਦੇ ਨਾਲ ਰਲ ਕੇ ਕੀਤਾ ਜਾ ਰਿਹਾ ਹੈ ਉਹਨੂੰ ਬੰਦ ਕਰਾਉਣ ਦੇ ਲਈ ਜਿਹੜਾ ਹੈ ਤਿੱਖਾ ਸੰਘਰਸ਼ ਜਮਹੂਰੀ ਕਿਸਾਨ ਸਭਾ ਪੰਜਾਬ ਜਿਹੜੀ ਆ ਉਹ ਵਿੱਢੇਗੀ। ਇੰਪਲਾਇਮੈਂਟ ਜਿਹੜੀ ਆ ਉਹ ਵੱਧ ਸਕਦੀ ਆ, ਇੰਪਲਾਇਮੈਂਟ ਜਨਰੇਟ ਕੀਤੀ ਜਾ ਸਕਦੀ ਆ, ਪੈਦਾ ਕੀਤੀ ਜਾ ਸਕਦੀ ਆ। ਪਾਣੀ ਜਵਾਨੀ ਕਿਸਾਨੀ ਔਰ ਅੱਜ ਵੀ ਸਾਡੇ ਦੇਸ਼ ਵਿੱਚ ਜੇ ਜ਼ਮੀਨਾਂ ਦੀ ਵੰਡ ਹੋਵੇ ਠੀਕ ਖੇਤੀ ਸਥਾਨ ਉਹ ਹੀ ਖਾਲ ਹੈ। ਸੋ ਰਿਪੋਰਟ ਸਾਡੇ ਕੋਲ ਹੈ, ਇਸ ਰਿਪੋਰਟ ਦੇ ਵਿੱਚ ਅਸੀਂ ਚਾਹੁੰਦੇ ਹਾਂ ਜਿਹੜੇ ਕੋਈ ਉਹ ਹੀ ਖਾਲ ਹੈ। ਸੋ ਰਿਪੋਰਟ ਸਾਡੇ ਕੋਲ ਹੈ, ਇਸ ਰਿਪੋਰਟ ਦੇ ਵਿੱਚ ਅਸੀਂ ਚਾਹੁੰਦੇ ਹਾਂ ਜਿਹੜੇ ਕੋਈ ਬਜਟ ਸੀ ਉਸ ਨਾਲ 15%